ਹੈਲੋ ਸਟੂਡੈਂਟਸ, ਹੁਣ ਆਪਾਂ ਕਰਨ ਜਾ ਰਹੇ ਹਾਂ ਰੇਟ ਮੈਜ਼ਰ ਦਾ ਲੈਕਚਰ 4। ਇਹਦੇ 'ਚ ਆਪਾਂ ਕੁਝ ਕੁਐਸਚਨਸ ਡਿਸਕਸ ਕਰਾਂਗੇ ਆਰ.ਡੀ. ਸ਼ਰਮਾ ਦੀ ਐਕਸਰਸਾਈਜ਼ 13.2 ਦੇ। ਤਾਂ ਪਹਿਲਾਂ ਦੇਖਦੇ ਹਾਂ 23rd ਕੁਐਸਚਨ। The volume of metal in a hollow sphere is constant। ठीक है जी। if the inner radius is increasing at the rate of 1 centimeter per second, comma, find the rate of increase of the outer radius when the radii are 4 centimeter and 8 centimeter ਰਿਸਪੈਕਟਿਵਲੀ। ਚਲੋ ਸਟਾਰਟ ਕਰਦੇ ਹਾਂ ਆਪਾਂ। ਤਾਂ ਪਹਿਲਾਂ ਉਹਨੇ ਗੱਲ ਕੀਤੀ ਹੈ ਵੋਲਿਊਮ ਆਫ ਦਾ ਮੈਟਲ ਦਾ ਵੋਲਿਊਮ ਆਪਾਂ ਕਿਵੇਂ ਕਰਦੇ ਹੁੰਦੇ ਹਾਂ ਲੋਅਰ ਕਲਾਸਿਸ। ਤਾਂ ਆਪਾਂ ਪਹਿਲਾਂ ਕਰਦੇ ਹਾਂ, ਮੰਨ ਲਓ ਕੋਈ ਚੀਜ਼ ਹੈ ਮੈਟਲ ਦੀ ਬਣੀ ਹੈ, ਤਾਂ ਆਪਾਂ ਕੀ ਕਰਦੇ ਹਾਂ, ਆਊਟਰ ਵੋਲਿਊਮ ਕੱਢਦੇ ਹੁੰਦੇ ਹਾਂ, ਇਨਰ ਵੋਲਿਊਮ ਕੱਢਦੇ ਹੁੰਦੇ ਹਾਂ, ਕਿਉਂਕਿ ਹੋਲੋ ਹੈ ਨਾ। ਆਊਟਰ ਦੇ ਵਿੱਚੋਂ ਜਦੋਂ ਇਨਰ ਘਟਾ ਦਾਂਗੇ ਤਾਂ ਕੀ ਰਹਿ ਜਾਏਗਾ, ਮੈਟਲ ਦਾ ਵੋਲਿਊਮ। ਤਾਂ ਇੱਥੋਂ ਹੀ ਸ਼ੁਰੂ ਹੋ ਗਿਆ ਕੁਐਸਚਨ ਆਪਣਾ। ਵੋਲਿਊਮ ਆਫ ਮੈਟਲ ਇਜ਼ ਆਊਟਰ ਵੋਲਿਊਮ ਮਾਈਨਸ ਇਨਰ ਵੋਲਿਊਮ। ਤਾਂ ਇਹ ਧਿਆਨ ਰੱਖਣਾ ਸਫੀਅਰ ਹੈ, ਇਹ ਸਰਕਲ ਨਹੀਂ ਹੈਗਾ। ਠੀਕ ਹੈ, ਡਾਇਗਰਾਮ 'ਚ ਤਾਂ ਆਪਾਂ ਨੂੰ ਇਸ ਤਰ੍ਹਾਂ ਦਿਖਾਉਣਾ ਪਏਗਾ, ਬਟ ਇਟ ਇਜ਼ ਸਫੀਅਰ। ਤਾਂ ਵੋਲਿਊਮ ਦਾ ਫਾਰਮੂਲਾ ਹੋ ਗਿਆ 4/3 ਪਾਈ ਕੈਪੀਟਲ ਆਰ ਦਾ ਕਿਊਬ ਮਾਈਨਸ 4/3 ਪਾਈ ਸਮੋਲ ਆਰ ਦਾ ਕਿਊਬ, ਜੋ ਕਿ ਆਪਣੇ ਜਨਰਲ ਕੈਪੀਟਲ ਆਰ ਤੇ ਆਰ ਇੱਕ ਨੋਟੇਸ਼ਨ ਲੈਂਦੀ ਹੈ ਵੱਡੇ ਰੇਡੀਅਸ ਤੇ ਛੋਟੀ ਰੇਡੀਅਸ ਵਾਸਤੇ। ਉਸ ਤੋਂ ਬਾਅਦ ਆਪਾਂ ਡੈਰੀਵੇਟਿਵ ਕੱਢਣ ਲੱਗੇ ਹਾਂ ਵਿਦ ਰਿਸਪੈਕਟ ਟੂ ਟੀ, ਬਿਕੋਜ਼ ਕਿ ਆਪਾਂ ਨੂੰ ਉਹਨੇ ਦਿੱਤਾ ਹੋਇਆ ਰੇਡੀਅਸ ਜਿਹੜਾ ਇਨਰ ਰੇਡੀਅਸ ਮਤਲਬ ਸਮੋਲ ਆਰ ਹੈ ਜਿਹੜਾ, ਉਹ ਕਿਵੇਂ ਚੇਂਜ ਹੋ ਰਿਹਾ ਹੈ ਐਟ ਦਾ ਰੇਟ ਆਫ 1 ਸੈਂਟੀਮੀਟਰ ਪਰ ਸੈਕਿੰਡ। ਤਾਂ ਇੱਥੇ ਦੇਖੋ dr/dt ਦਿੱਤਾ ਹੋਇਆ, ਇਨਕਰੀਜ਼ ਹੋ ਰਿਹਾ ਦਾ ਮਤਲਬ ਪੋਜ਼ਿਟਿਵ ਹੈ 1 ਸੈਂਟੀਮੀਟਰ ਪਰ ਸੈਕਿੰਡ। ਕੱਢਣਾ ਕੀ ਹੈ ਆਪਾਂ, ਰੇਟ ਆਫ ਇਨਕਰੀਜ਼ ਆਫ ਆਊਟਰ ਰੇਡੀਅਸ। ਠੀਕ ਹੈ ਜੀ। ਤਾਂ ਆਪਾਂ dr/dt ਕੱਢਣਾ, ਕੈਪੀਟਲ dr/dt। ਤਾਂ ਆਪਾਂ ਡੈਰੀਵੇਟਿਵ ਤੋਂ ਸ਼ੁਰੂ ਕਰਤਾ ਸੀਗਾ, ਡੈਰੀਵੇਟਿਵ ਕੀਤਾ। ਇਹ ਡੈਰੀਵੇਟਿਵ ਵਾਲੇ ਸਟੈਪਸ ਤੁਸੀਂ ਕਰ ਸਕਦੇ ਹੋ ਬੜੇ ਆਰਾਮ ਨਾਲ। ਤਾਂ ਇਹਦੇ 'ਚ ਕੁਝ ਸਮਝਾਉਣ ਵਾਲਾ ਨਹੀਂ, ਸਿਰਫ ਸਟੈਪਸ ਤੁਸੀਂ ਦੇਖੀ ਚੱਲੋ। ਡੈਰੀਵੇਟਿਵ ਹੋ ਰਿਹਾ ਹੈ, ਓਕੇ। ਇੱਥੇ ਨੋਟ ਕਰੋ, ਬਿਕੋਜ਼ ਉਹਨੇ ਕਿਹਾ ਸੀ ਪਹਿਲੀ ਲਾਈਨ 'ਚ ਕਿ ਵੋਲਿਊਮ ਹੈ ਜਿਹੜਾ ਉਹ ਮੈਟਲ ਦਾ ਕੀ ਹੈ, ਕੌਨਸਟੈਂਟ। ਜੇ ਉਹ ਕੌਨਸਟੈਂਟ ਹੈ ਤਾਂ ਆਪਾਂ ਨੂੰ ਪਤਾ ਹੈ ਕੌਨਸਟੈਂਟ ਦਾ ਡੈਰੀਵੇਟਿਵ ਕੀ ਹੁੰਦਾ, ਜ਼ੀਰੋ। ਦੈਟਸ ਵਾਈ dv/dt ਦੀ ਵੈਲਿਊ ਇੱਥੇ ਤੁਸੀਂ ਦੇਖੋ dv/dt ਕਿੰਨਾ ਹੋ ਗਿਆ, ਜ਼ੀਰੋ। ਇੱਥੇ ਮੈਂ ਰੀਜ਼ਨ ਵੀ ਲਿਖਿਆ ਹੈ ਕਿਉਂਕਿ v ਕੌਨਸਟੈਂਟ ਦਿੱਤਾ ਆਪਾਂ ਨੂੰ ਫਸਟ ਲਾਈਨ 'ਚ। ਉਦੋਂ ਬਾਅਦ ਇਹ ਟਰਮ ਇੱਧਰ ਲਿਆਂਦੀ, ਕੈਲਕੂਲੇਸ਼ਨ ਕੀਤੀ। ਉਦੋਂ ਬਾਅਦ ਤਾਂ ਵੈਲਿਊ ਅਸੀਂ ਭਰਨੀ, ਇੱਕ ਆਰ ਦੀ, ਇੱਕ ਕੈਪੀਟਲ ਆਰ ਦੀ, ਇੱਕ dr/dt ਦੀ। ਜਦੋਂ ਇਹ ਵੈਲਿਊਜ਼ ਭਰੋਗੇ ਤੁਸੀਂ ਤਾਂ ਬਾਕੀ ਬਚੇਗਾ ਕਿ ਸਿਰਫ d ਕੈਪੀਟਲ r/dt, ਤਾਂ ਉਹ ਆ ਜਾਏਗਾ 1/4 ਸੈਂਟੀਮੀਟਰ ਪਰ ਸੈਕਿੰਡ। ਠੀਕ ਹੈ ਜੀ। ਇੱਕ ਨੈਕਸਟ ਕੁਐਸਚਨ ਹੈ 25 ਨੰਬਰ। A kite is 120 meter high and 130 meter of sting is out। ਠੀਕ ਹੈ, ਇੱਕ ਪਤੰਗ ਹੈ ਜਿਹੜਾ ਉੱਡ ਰਿਹਾ ਹੈ 120 ਮੀਟਰ ਦੀ ਹਾਈਟ ਤੇ ਜਿਹੜੀ ਡੋਰ ਛੱਡੀ ਵੀ ਹੈ ਨਾ, ਸਟਿੰਗ ਬੋਲ ਦਿੰਦੇ ਆਪਾਂ ਉਹਨੂੰ, ਕਿੰਨੀ ਛੱਡੀ ਹੈ ਡੋਰ ਉਹਨੇ, 130 ਮੀਟਰ ਦੀ। ਇਫ ਦ ਕਾਈਟ ਇਜ਼ ਮੂਵਿੰਗ ਅਵੇ ਹੋਰੀਜ਼ੋਂਟਲੀ। ਕਾਈਟ ਇਸ ਤਰ੍ਹਾਂ ਨਾ ਦੇਖੋ, ਇੱਦਾਂ ਦਿਖਾਇਆ ਹੋਇਆ ਕਿ ਇੱਥੇ ਜ਼ਮੀਨ ਹੈ ਆਪਣੇ ਕੋਲ, ਜਾਂ ਆਪਾਂ ਛੱਤ ਤੇ ਖੜੇ ਹਾਂ ਤਾਂ ਇੱਥੇ 120 ਮੀਟਰ ਦੀ ਉਚਾਈ ਤੇ ਉੱਡ ਰਿਹਾ। ਇੱਥੇ ਮੰਨ ਲਓ ਕਿ ਉਡਾਰਨ ਵਾਲਾ ਹੈਗਾ, ਆਹ ਜਿਹੜਾ ਹੈਗਾ ਉਹਦਾ ਸਟਿੰਗ ਹੋ ਗਿਆ। ਤੇ ਉਹਨੇ ਦੱਸਿਆ ਪਤੰਗ ਬਾਰੇ ਕਿ ਪਤੰਗ ਇੱਦਾਂ ਇੱਦਾਂ ਜਾ ਰਿਹਾ। ਠੀਕ ਹੈ, ਮੂਵਿੰਗ ਹੋਰੀਜ਼ੋਂਟਲੀ, ਇਸ ਚੀਜ਼ ਨੂੰ ਆਪਾਂ ਧਿਆਨ ਰੱਖਣਾ। ਮੂਵਿੰਗ ਹੋਰੀਜ਼ੋਂਟਲੀ ਮਤਲਬ ਇੱਦਾਂ ਇੱਦਾਂ ਜਾ ਰਿਹਾ। ਕਿਹੜੀ ਰਫਤਾਰ ਨਾਲ, ਐਟ ਦਾ ਰੇਟ ਆਫ 52 ਮੀਟਰ ਪਰ ਸੈਕਿੰਡ। ਤਾਂ ਹੁਣ ਆਪਾਂ ਇਹਨੂੰ ਡਾਇਗਰਾਮ ਨੂੰ ਕੰਪਲੀਟ ਕਰੀਏ। ਤਾਂ ਇਹ y ਮੰਨ ਲਿਆ ਆਪਾਂ ਇੱਕ ਵਾਰੀ, ਠੀਕ ਹੈ, ਇਹ ਇੱਕ ਵਾਰੀ ਆਪਾਂ x ਮੰਨ ਲਿਆ। ਠੀਕ ਹੈ, ਤਾਂ ਇਹ ਹਾਈਟ ਉਹਦੀ ਫਿਕਸ ਦਿੱਤੀ ਵੀ ਹੈ ਤੇ ਇਹਨੂੰ ਆਪਾਂ ਹੌਲੀ ਹੌਲੀ ਯੂਜ਼ ਕਰਾਂਗੇ ਜਿਹੜਾ ਉਹਨੇ 130 ਮੀਟਰ ਸਟਿੰਗ ਕਿਹਾ ਹੋਇਆ, ਕਿਉਂਕਿ ਇਹ ਐਟ ਦੈਟ ਇੰਸਟੈਂਟ ਵਾਸਤੇ ਯੂਜ਼ ਹੋਏਗੀ, ਧਿਆਨ ਰੱਖਣਗੇ ਬੱਚੇ। ਠੀਕ ਹੈ ਜੀ। ਤਾਂ ਹੁਣ ਪਾਈਥਾਗੋਰਸ ਲਗਾਈਏ ਆਪਾਂ, ਤਾਂ ਇੱਥੇ ਹੋ ਜਾਏਗਾ x² ਪਲਸ, ਕਿਉਂਕਿ ਇਹ ਤਾਂ ਹਾਈਟ ਤਾਂ ਫਿਕਸ ਹੈ, 120 ਸਕੁਅਰ ਇਜ਼ ਇਕੁਅਲ ਟੂ y²। ਠੀਕ ਹੈ, ਹਾਈਟ ਕਿਉਂ ਫਿਕਸ ਹੈ, ਕਿਉਂਕਿ ਉਹ ਹੋਰੀਜ਼ੋਂਟਲੀ ਮੂਵ ਕਰ ਰਿਹਾ, ਮਤਲਬ ਉਹਦੀ ਉਚਾਈ ਨਹੀਂ ਵੱਧ ਰਹੀ ਉਹਦੀ ਪਤੰਗ ਦੀ। ਇਹ ਬਹੁਤ ਇੰਪੋਰਟੈਂਟ ਪੁਆਇੰਟ ਹੈ ਇਸ ਕੁਐਸਚਨ ਦਾ। ਠੀਕ ਹੈ ਜੀ। ਇਹਦਾ ਡੈਰੀਵੇਟਿਵ ਕਰੀਏ ਤਾਂ ਆ ਗਿਆ 2x dx/dt, ਇੱਥੇ 0 ਆ ਗਿਆ, ਇਹ ਹੋ ਗਿਆ 2/dy/dt। dx/dt ਜੇ ਆਪਾਂ ਦੇਖੀਏ ਕੁਐਸਚਨ 'ਚ ਆਪਾਂ ਨੂੰ ਦਿੱਤਾ ਹੈ ਕਿ ਪਤੰਗ ਹੈ ਜਿਹੜਾ ਹੋਰੀਜ਼ੋਂਟਲੀ ਮੂਵ ਕਰ ਰਿਹਾ ਹੈ 52 ਮੀਟਰ ਪਰ ਸੈਕਿੰਡ ਦੀ ਰਫਤਾਰ ਨਾਲ, ਮਤਲਬ x ਦਾ ਰੇਟ ਆਫ ਚੇਂਜ
विद रिस्पैक्ट टू टी, जोड़ा कि आप इत्थे लिखिया dx/dt दे गया वो 52 मीटर पर सैकेंड, क्योंकि पतंग इदा इदा दूर जा रहा वध रहा है ना हॉरिजॉन्टली। तो इत्थे आपां x की वैल्यू पुट कर देंगे, कितनी दी भी आपां नूं x की वैल्यू एक कढ़नी पेगी इत्थे है ना। पहला पाइथागोरस लाओ, y² x² + 20² हो गया। y उन्हें दिता वैसे कहता उस मौके पर जदों कि डोर उन्हें कितनी छड्डी भी 130, तो जदों उन्हें डोर 130 छड्डी हुई सी तो जिहड़ा बंदा सी इत्थों कितनी दूर सी, तो वो आप एक्स कढ़ते पे हैं, उस सीगा सॉल्व करके आ गया 50 मीटर दूरी ते सीगा, ठीक है जी। इत्थों तो ये भरांगे आप एक्स भर लाँगे तो वाई भर लाँगे, जी आप इतने फाइंड आउट की है, तो अपना की आ जाएगा dy/dt। मतलब जोड़ा स्टिंग है पेड आउट का मतलब कि स्टिंग किहड़ी रफ्तार नाल वध रहा है, तो वो आ गया dy/dt, क्योंकि स्टिंग नूं आपां y मन्निया, वो आ गया 20 मीटर पर सैकेंड की रफ्तार नाल। ठीक है जी। थैंक यू सो मच फॉर वॉचिंग।